ਸਾਹਿਬ ਮੈਂ ਸੁਣਿਆ ਕਿ ਤੁਹਾਡੀ ਕਿਤੇ ਲੱਤ ਛੱਤ ਦੇ ਵਿੱਚ ਬੜੀ ਸਖਤ ਕਿਤੇ ਦਰਦ ਰਹੀ ਹੈ ਔਰ ਕਾਫੀ ਅਰਸੇ ਤੋਂ ਕੀ ਉਹ ਮਸਲਾ ਹੈ जी बिस्मिल्लाहिर्रहमानिर्रहीम मेरा महकमा माल ਨਾਲ ਤਲਕ ਹੈ। मैं महकमा माल 'ਚ ਪਟਵਾਰੀ ਹਾਂ। ਸੂਕ ਕਲਾਂ ਮੇਰਾ ਘਰ ਹੈ ਅੱਛਾ ਤੇ ਮੈਨੂੰ ਇਹ 2012 ਦੀ ਦਰਦ ਹੈ। ਮੈਂ ਨਜ਼ੀਰ ਕ੍ਰਿਸ਼ੀ ਕੋ ਰਾਵਲਪਿੰਡੀ ਵੀ ਗਿਆ ਜਿਹੜਾ ਸਪੈਸ਼ਲਿਸਟ ਪ੍ਰੋਫੈਸਰ ਇਹਦਾ ਅੱਛਾ ਲੇਕਿਨ ਮੈਨੂੰ ਆਰਾਮ ਨਹੀਂ ਆਇਆ ਤੇ ਅੱਜ ਮੇਰੇ ਇੱਥੇ ਅਜ਼ੀਜ਼ ਨੇ ਰਿਸ਼ਤੇਦਾਰ ਉਹਨਾਂ ਮੈਨੂੰ ਦੱਸਿਆ ਸੀ ਮੈਂ ਆਇਆ ਵਾਂ ਤੇ ਇਹਨਾਂ ਮੇਰੀ ਕੋ 15 ਮਿੰਟ ਟ੍ਰੀਟਮੈਂਟ ਕੀਤੀ ਹੈ। ਅੱਛਾ ਔਰ ਉਹਦੇ ਵਿੱਚ ਮੇਰੀ ਇਹ ਜਿਹੜੀ ਲੱਤ ਹੈ ਨਾ ਇਹ ਤਕਰੀਬਨ 95% ਸਹੀ ਹੋ ਗਈ। ਇਹ ਮੇਰੇ ਫੈਸਲਾ ਨਹੀਂ ਸੀ ਕਰਨਾ ਹੁੰਦੀ। ਅੱਛਾ ਵੇਖੋ ਨਾ ਮੈਂ ਇਹਨੂੰ ਪੇਟ ਦੇ ਨਾਲ ਲਾ ਲਿਆ। ਹਾਂ ਅੱਗੇ ਬਿਲਕੁਲ ਹੀ ਨਹੀਂ ਸੀ। ਬਿਲਕੁਲ ਮੇਰੇ ਕੋ ਨਾ ਰਕੂ ਜਾਣ ਹੁੰਦਾ ਸੀ। ਮੈਂ ਕੁਰਸੀ ਤੇ ਬਹਿ ਕੇ ਨਮਾਜ਼ ਪੜ੍ਹ ਰਿਹਾ ਲਗਾਤਾਰ। ਅੱਛਾ ਲੇਕਿਨ ਹੁਣ ਮੈਂ ਵੇਖੋ ਨਾ ਮੇਰੀ ਇਹ ਕਿੰਨੀਆਂ ਟ੍ਰੀਟਮੈਂਟਾਂ ਇਹਨਾਂ ਕੀਤੀਆਂ ਨੇ ਤੋਂ ਸਿਰਫ ਅੱਜ ਪਹਿਲੀ ਟ੍ਰੀਟਮੈਂਟ ਹੋਈ ਹੈ 15 ਤੋਂ 18 ਮਿੰਟ 20 ਮਿੰਟ ਵੀ ਪੂਰੇ ਨਹੀਂ ਹੋਏ। ਕਿੰਨੇ 9 ਸਾਲ ਤੁਸੀਂ ਤੁਹਾਨੂੰ ਜੀ 9 ਸਾਲ ਤੁਸੀਂ ਤੇ ਮੇਰਾ ਈਮਾਨ ਹੈ ਇਸ ਗੱਲ ਤੇ ਕਿ ਅੱਲਾ ਇਨਸ਼ਾਅੱਲਾ ਠੀਕ ਮਤਲਬ ਸ਼ਫੀਕ ਸਾਹਿਬ ਦੇ ਹੱਥ ਦੇ ਵਿੱਚ ਸ਼ਫਾ ਹੈ ਜਾਂ ਮਤਲਬ ਜਿਹੜਾ ਇਹਨਾਂ ਕੀਤਾ ਮੇਰਾ ਫਸਟ ਟਾਈਮ ਹੀ ਆਇਆ। ਅੱਛਾ ਡਾਕਟਰਾਂ ਕੋ ਵੀ ਗਿਆ ਕੀਮਾਂ ਕੋ ਵੀ ਗਿਆ ਮਾਲਸ਼ੀਆਂ ਕੋਲੇ ਵੀ ਗਿਆ। ਮੈਂ ਅਲੀਪੁਰ ਚੱਠੇ ਵੀ ਇੱਕ ਬੀਬੀ ਨੂੰ 15000 ਰੁਪਇਆ ਇੱਕ ਮਾਲਿਸ਼ ਦਾ ਦਿੰਦਾ ਰਿਹਾ। ਅੱਛਾ ਇੱਕ ਮਾਲਿਸ਼ 1 ਘੰਟੇ 'ਚ 15000 ਰੁਪਇਆ ਉਹ ਲੈ ਕੇ ਜਾਂਦੇ ਰਹੇ ਤੇ ਉਹ ਵੀ ਮੈਨੂੰ 2 4 5 ਦਿਨ ਇੱਕ ਹਫਤਾ ਆਰਾਮ ਆਉਂਦਾ ਸੀ। ਉਸ ਤੋਂ ਬਾਅਦ ਫਿਰ ਉਸੇ ਤਰ੍ਹਾਂ ਦਰਦ ਹੋ ਜਾਂਦਾ। ਅੱਛਾ ਲੇਕਿਨ ਇਹ ਸੀਆ ਨੇ ਅੱਲਾਹ ਪਾਕ ਨੇ ਇਹਨਾਂ ਦੇ ਹੱਥ 'ਚ ਸ਼ਿਫਾ ਰੱਖੀ ਹੈ। ਹਾਂ ਫਸਟ ਟਾਈਮ ਮੁਲਾਕਾਤ ਹੈ। ਫਸਟ ਮੇਰਾ ਇੱਥੇ ਅੱਛਾ ਤੁਸੀਂ ਅੱਜ ਹੀ ਕਰਾਇਆ ਮੈਂ ਫਸਟ ਟਾਈਮ ਆਇਆ ਤੇ ਤੁਸੀਂ ਪਹਿਲੇ ਦਿਨ ਹੀ ਉਹ ਮਹਿਸੂਸ ਕਰਦੇ ਮੈਂ ਕਹਿੰਦਾ ਜੀ ਇਹ ਮੈਂ ਤੁਹਾਨੂੰ ਇਹ ਇਦੋਂ ਅੱਗੇ ਕੁਝ ਨਹੀਂ ਦੱਸ ਸਕਦਾ। ਅੱਛਾ ਮੇਰੀ ਲੱਤ ਨਹੀਂ ਸੀ ਇਸ ਤਰ੍ਹਾਂ ਇਕੱਠੀ ਨਹੀਂ ਸੀ। ਇਹ ਹੁਣ ਤੁਸੀਂ ਆਏ ਹੋ ਉਸ ਵੇਲੇ ਮਤਲਬ ਉਸੇ ਮੈਂ ਕੰਡੀਸ਼ਨ ਗੱਡੀ 'ਚ ਲੱਥਾਂ ਬੜੇ ਵਕਤ ਨਾਲ ਲੱਥਾਂ ਤੇ ਹੁਣ ਤੁਸੀਂ ਵਾਪਸ ਜਾ ਰਹੇ ਹੋ ਤੇ ਮੈਂ ਤਾਂ ਪੈਸਾ ਮੇਰਾ ਤੁਹਾਨੂੰ ਹੈ ਹੀ ਕੁਝ ਨਹੀਂ। ਮੈਂ ਤੇ ਪੈਸਾ ਮੇਰਾ ਤੁਹਾਨੂੰ ਹੈ ਹੀ ਕੁਝ ਨਹੀਂ। ਸਿਰਫ ਬੈਕਬੋਨ ਹੈ 50% ਉਹ ਵੀ 50% ਖਤਮ ਹੋ ਗਈ ਹੈ। ਲੇਕਿਨ ਟਾਈਮ ਲੱਗੇਗਾ ਕਿਉਂਕਿ ਬਹੁਤ ਪੁਰਾਣੀ ਹੈ। ਵੇਨ ਇਹਨਾਂ ਦੀ ਸਟਿਕਾ ਮੈਂ ਸਮਝਦਾ ਤੁਹਾਡਾ ਪਿੰਡ ਕਿਹੜਾ? ਸੋਕਲਾ ਸੋਕਲਾਂ ਦੇ ਵਿੱਚ ਜਾ ਕੇ ਅੱਲਾ ਦੇ ਨਾਂ ਤੇ ਕੋਈ ਕੰਮ ਸ਼ੁਰੂ ਕਰੋ ਔਰ ਰਫਾਈ ਕੰਮ ਇਹਦਾ ਜਿਹੜਾ ਹੈ ਨਾ ਮਤਲਬ ਸ਼ੁਕਰੀਆ ਅੱਲਾ ਦਾ ਅਦਾ ਕਰਨਾ ਹੈ ਤੇ ਇਹਦੇ ਬਿਹਤਰ ਦੇਖੋ। ਉਸ ਤੋਂ ਬਾਅਦ ਤੁਹਾਡਾ ਕਠਾਲੇ ਵਾਲਿਆਂ ਦਾ ਬੜੀ ਬਹੁਤ ਮਿਹਰਬਾਨੀ ਮਸ਼ਕੂਰ ਹਾਂ ਔਰ ਮੈਂ ਅੱਲਾ ਕੋਲ ਦੁਆ ਗਵਾਂ ਕਿ ਅੱਲਾ ਪਾਕ ਤੁਹਾਨੂੰ ਸਾਨੂੰ ਪਿੰਡ ਦੀ ਜ਼ਿਆਦਾ ਖਿਦਮਤ ਕਰਨ ਦਾ ਇਸ ਤਰ੍ਹਾਂ ਦੇ ਫਲਾਈ ਕੰਮ ਮਜ਼ੀਦ ਕਰਨ ਦੀ ਤੌਫੀਕ ਦੇ ਤੇ ਇਹ ਬੜਾ ਅੱਛਾ ਕੰਮ ਹੈ ਜੀ ਔਰ ਇਹ ਮੈਂ ਸਮਝਣਾ ਬੜੇ ਅੱਛੇ ਕੰਮ ਨੇ। ਲੇਕਿਨ ਕਿਸੇ ਮਰੀਜ਼ ਨੂੰ ਸਿਹਤਯਾਬ ਕਰਨਾ ਇਹ ਸਭ ਤੋਂ ਅੱਛਾ ਕੰਮ ਹਾਂ ਸਾਡਾ ਇੱਥੇ ਨਾਲ ਤਾਂ ਨਵੀਂ ਜ਼ਿੰਦਗੀ ਆਈ ਲੱਭੀ ਇਸ ਲੱਤਾਂ ਦੀ ਠੀਕ ਤੇ ਬੈਕਬੋਨ ਵੀ ਮੇਰੇ ਉਹ ਹਿਸਾਬ ਦੀ ਨਹੀਂ। ਮੈਂ ਇੰਨਾ ਚਿਰ ਉੱਥੇ ਨਹੀਂ ਖਲੋ ਸਕਦਾ। ਮੈਂ ਆਇਆ ਕਦੇ ਉਸ ਪਾਸੇ ਟੁਰਦਾ ਗਿਆ ਕਦੇ ਉਸ ਪਾਸੇ ਟੁਰਦਾ ਗਿਆ। ਬੜੀ ਗੱਲ ਤੇ ਅਸੀਂ ਇੱਥੇ ਦੂਸਰਾ ਵੀ ਫ੍ਰੀ ਡਿਸਪੈਂਸਰੀ ਵੀ ਰੱਖੀ ਹੈ ਤੇ ਨਾਲ ਅਸਾਂ ਫਿਰ ਸ਼ਫੀਕ ਸਾਹਿਬ ਦਾ ਜਦੋਂ ਸਾਨੂੰ ਪਤਾ ਲੱਗਾ ਸੀ ਨਾ ਫਿਰ ਅਸੀਂ ਇਹਨਾਂ ਦੀਆਂ ਖਿਦਮਤ ਵੀ ਮੇਰੀ ਖਾਹਿਸ਼ ਹੈ ਬਸ ਤੁਸੀਂ ਇਹਨਾਂ ਨੂੰ ਨਾ ਇੱਥੇ ਹਾਂ ਮੁਸ਼ਕਿਲ ਹੈ ਜੀ ਇਹ ਰਨ ਰਹਿਣ ਜੀ ਬੰਦੇ ਮੁਸਤਫੀਜ਼ ਹੋਣ ਇੰਸ਼ਾਅੱਲਾ ਦੁਆਵਾਂ ਲੱਭਣ ਬਿਲਕੁਲ ਇੰਸ਼ਾਅੱਲਾ। ਅੱਲਾ ਨੇ ਵੀ ਤੇ ਤੁਹਾਡੇ ਤੇ ਬੜੇ ਫਜ਼ਲ ਕੀਤੇ ਨੇ ਲੇਕਿਨ ਦੁਆ ਜਿਹੜੀ ਹੈ ਸਭ ਤੋਂ ਵੱਡਾ ਫਜ਼ਲ। ਠੀਕ ਹੈ ਬੜੀ ਮਿਹਰਬਾਨੀ ਜੀ ਥੈਂਕ ਯੂ ਵੈਰੀ ਮਚ।